हाँ जी आप आ गए जी हम क्वेंटलम आ गए जी क्वेंटलम बीसी क्योंकि ट्रक स्टॉप बड़ा बेकार जिथे मैं खड़ा सीगा लोड कोई हले आप मिलिया नहीं उत्थे ना शावर सी वाशरूम भी उन्होंने खराब हुए हम मैं अगले ट्रक स्टॉप से चलिया देखते हैं कहते वधिया वो पेट्रो पास से जाने जी बीसी दे विच बहुत ज़्यादा प्रॉब्लम आ ट्रक स्टॉप है ही नहीं गे सिटी ज़्यादा पुरानी आ इस करके ट्रक स्टॉप बनाने होर जगह ही है नहीं कितने जगह नहीं मिलती हम देखते हैं पेट्रो पास से जाके वैसे मैं कॉल की कहते है साढ़े को शावर चलते है सही है हाँ वधिया देखो कि वधिया लग रहा इतने लेक के उत्ते बनाए हुए जी इन्होंने फ्रिज बस देखने ही सोहना जी बीसी वैसे नहीं हाँ जी की हाल चाल जी सारिया का आप इतने खड़े हैं जी राइट नाउ पेट्रो पास से पहला मैं लैंगली लाया सीगा ट्रक शेवरन ते पर उत्थे मैनू पार्किंग दे विच पार्किंग तो मिल गई सी बट उहदे वाशरूम आउट ऑफ ऑर्डर सीगे चल नहीं रहे सी ना उत्थे शावर सी सो पेट्रो तो आप तेल भराउने इस करके पेट्रो दे मेरे कोल शावर भी सीगे ते पेट्रो पास ते नाले वाशरूम दा एक्सेस भी 24 आवर हुंदा अपने कोल जे कार्ड आ तां इस करके मैं इधर लिया सीगा ट्रक इत्थे पार्किंग भी वाधू पई सी खुली डुली पार्किंग इन्हां दी ट्रक अज ज़्यादा है नहीं वीकेंड करके मेरे अर्गे बेचारे दो चार खड़े आ पार्किंग दे विच जिन्हां नूं लोड नहीं मिले कल दे मेरे नाल ही खड़े आ सो देखदे आं लोड लब्भांगे हुण कल सवेरे हुण तां जी टाइम बहुत हो गया हुण तां मैनूं कोई आस नहीं हैगी लोड मिलन दी वैसे भी बाकी मेरे इत्थे कज़न हैगे आ इक दो साडे रिश्तेदार उन्हां नूं फोन कीता सी तां उह कहिंदे मैं मिल जाणा आ के मुंडा कहिंदा सी ते देखदे आं जी उहनां नाल कहिंदे डिनर ते लैके जाणा मैं कहा चलो हुण मिल गए लैणे नाले उहनां नूं काफ़ी टाइम हो गया डिनर करके आवांगे नेड़े तेड़े जाणे आ किते सरी दे विच बाकी अज लोड तां भी नहीं मिलिया मैनूं दस्सिया किसी ने मेरी फ्रेंड नाल किसी नाल गल हुंदी सी मुंडा कहिंदा इन्हां ने ना स्ट्राइक कीती होई आ सारे पोर्ट्स दे उपर वैनकूवर च भी ते मॉन्ट्रियाल भी स्ट्राइक चल रही है जिहड़े पोर्ट दे उपर काम करदे आ बंदे इस करके स्ट्राइक दे करके भी बहुत ज़्यादा उन्होंने शॉर्टेज आ गई है जिहदा समान दी है नहीं गा तां करके भी कहिंदे लोड घट ने बीसी तो सरी तो जां उधरों मॉन्ट्रियाल तो भी हाँ जी जिवें कि मैं तुहानूं सारयां नूं पहलां भी दस्सिया सी भी मैनूं लोड नहीं मिलिया तो मेरी वेटिंग पै गई सी तो मेरे मामे के मुंडे ने मेरी स्नैपचैट देखी लोकेशन काफ़ी नेड़े सी कहिंदा मैं आ जांदा कोई नहीं मिलन काफ़ी टाइम हो गया सी मिलिया नूं तां फिर मुंडा पहुँच गया जी इधर गुरकीरत सिंह बैंस सति श्री अकाल जी किद्दां की हाल चाल आ मुंडिया तो यह अपना ਇਹ ਮੁੰਡਾ ਹੁਣੀ ਆਇਆ ਇੰਡੀਆ ਤੋਂ ਅਤੇ ਕਾਲਜ ਜਾਂਦਾ ਵਾ ਇੱਥੇ ਯੂਨੀਵਰਸਿਟੀ ਅਤੇ ਕਾਫੀ ਟਾਈਮ ਹੋ ਗਿਆ ਸਾਨੂੰ ਮਿਲਿਆ ਨੂੰ ਮੈਂ ਵੈਸੇ ਪਹਿਲਾਂ ਬੀ ਸੀ ਆਇਆ ਸੀ ਉਦੋਂ ਨਗਰ ਕੀਰਤਨ ਵੇਲੇ ਵਿਜ਼ਿਟ ਕੀਤਾ ਸੀ ਉਦੋਂ ਅਸੀਂ ਮਿਲੇ ਸੀਗੇ ਲਾਸਟ ਟਾਈਮ ਤਾਂ ਹੁਣ ਵੀ ਮੈਂ ਕਿਹਾ ਚਲੋ ਮਿਲ ਲੈਂਦੇ ਹਾਂ ਅੱਜ ਕੰਮ ਕੁੰਮ ਮਿਲ ਗਿਆ ਅਸੀਂ ਕੰਮ ਕੰਸਟਰਕਸ਼ਨ ਦਾ ਕਰਦੇ ਹਾਂ ਉਹੀ ਜਿਹੜਾ ਤੁਹਾਨੂੰ ਪਤਾ ਹੈ 20 ਘੰਟੇ ਸਟੂਡੈਂਟ ਕੰਮ ਕਰ ਸਕਦੇ ਆ स्टूडेंट हो कोई भी होया हर एक स्ट्रगल कर रहा राइट नो कम ट्रकां दा ही मंदा ही देख लो थोड़े सामने वेट करी जाने कि कितने बीसी आई दा सी लोड चक के मुड़ जाइदा सी हुण लोड दी वेट करी जाने कल नूं देखदे आ मिलदा नहीं मिलदा ते कितना टाइम लगे तैनूं आउण दे तों ਹਾਂਜੀ ਹੁਣ ਆਪਾਂ ਆ ਗਏ ਜੀ ਸਰੀ ਦੇ ਵਿੱਚ ਘੁੰਮਣ ਦੇ ਲਈ ਪਹਿਲਾਂ ਆਪਾਂ ਥੋੜ੍ਹਾ ਟਾਈਮ ਬੈਠੇ ਰਹੇ ਗੱਲਾਂ ਬਾਤਾਂ ਕੀਤੀਆਂ ਅਤੇ ਹੁਣ ਆਪਾਂ ਬਾਹਰ ਘੁੰਮਣ ਫਿਰਨ ਆ ਗਏ ਹਾਂ ਹੁਣ ਖਾਵਾਂ ਪੀਵਾਂਗੇ ਕੁਛ ਪਹਿਲਾਂ ਤਾਂ ਭੁੱਖ ਬਹੁਤ ਜ਼ਿਆਦਾ ਲੱਗੀ ਆ ਖਾ ਪੀ ਕੇ ਫਿਰ ਇੱਥੇ ਇੱਕ ਨੇੜੇ ਕੋਈ ਪਾਰਕ ਆ ਅਤੇ ਲੇਕ ਆ ਕਹਿੰਦੇ ਉੱਥੇ ਚੱਲਦੇ ਹਾਂ ਬੀਚ ਟਾਈਪ ਆ ਮਤਲਬ ਉੱਥੇ ਕਹਿੰਦੇ ਸੀ ਲੈ ਕੇ ਜਾਵਾਂਗੇ ਉੱਥੇ ਚੱਲਦੇ ਹਾਂ ਪਹਿਲਾਂ ਖਾ ਪੀ
सारे लोड चक के तुर पे सीगे जी आप इधरों बीसी तो एक दिन की वेटिंग कर तो बाद लोड मिले जी पूरा। पर अज वैदर वैदर इन्ना सोहना रहा जी अज पूरा वधिया अज का लगता मीह पऊगा गाह पूरा वधिया वैदर होया पिया जी पूरा कैंट माउंटेन्स दे विच ये आने का बीसी आने का यह फायदा तो है वैदर जां व्यू जरूर इंजॉय करता बंदा। एक गर्मिया दे विच ये बहुत पंगा शीशे में जिन्ना मर्जी साफ कर लो थोड़े टाइम बाद फिर मच्छर वज वज के गंदा हो जाता है। विंडशील्ड वाशर ना तो साफ ही नहीं हुंदा बार बार खड़ खड़ के रुक रुक ही करना पैंदा है। पर बड़ा घैंट वैदर आ जी अगे पूरा वधिया। अज ही आप रुकन लगे हैं जी गोल वाले फ्लाइंग जे उपर क्योंकि शावर लै लीए उधरों तो मैं बहुत बिजी सीगा पिकअप वगैरह करने विच तो चंगी तरह कोई खाबी नहीं होया नाले कुछ खा लेंगे क्योंकि ये शावर वधिया होंगे होकड़ा फ्लाइंग जे पार्किंग भी वाधू होंगी है क्लीन शावर होंगे वधिया है पंप। सरी में मैंने कोई वधिया नहीं लभ्या पेट्रोल से खड़ा सीगा जिवें तुहानू दस्सिया सी वीडियो दे विच उहदे विच कोई ज़्यादा वधिया शावर नहीं सीगे उन्होंने क्लीन नहीं सीगे। हुण बस अपना हाफ माइल ते एग्जिट आ गया उत्थे रुकदे आ ते कुछ खाने पीने नाले। बाकी अज थोड़ा बदल होया है मीह वगैरह का मौसम है देखो वैदर बहुत घैंट अज ड्राइव करन का पूरा मजा आ रहा मन अज पूरा धुप नहीं पै रही कुछ नहीं मैं लगता मैं अप्रोक्सीमेटली अद्धा पौना घंटा लग ही जाना शावर लैण विच ते खाण पीण विच ते फिर चलते हैं रुकते हैं शावर इत्थे पंप ते। ਆਪਾਂ ਪਹੁੰਚ ਗਏ ਜੀ ਹੋਪ ਵਾਲੇ ਫਲਾਇੰਗ ਜੇ ਤੇ ਅਤੇ ਇੱਥੇ ਬਸ ਆਪਾਂ ਐਗਜਿਟ ਲੈ ਕੇ ਅਤੇ ਨਹਾਉਂਦੇ ਧੋਂਦੇ ਹਾਂ ਸ਼ਾਵਰ ਮੈਂ ਬੁੱਕ ਕਰਾ ਦੇਣਾ ਫੋਨ 'ਤੇ। ਪਾਰਕਿੰਗ ਤਾਂ ਇਸ ਵੇਲੇ ਵਾਧੂ ਪਈ ਹੁੰਦੀ ਆ ਹਲੇ ਇੰਨਾ ਭਰਦਾ ਨਹੀਂ ਹੌਲੀ ਹੌਲੀ ਭਰਦਾ ਮੈਂ ਜਾ ਕੇ ਅੱਗੇ ਜਦੋਂ ਤੱਕ ਰਾਤ ਹੁੰਦੀ ਹੈ ਨਾਲੇ ਸਾਬੇ ਵੀ ਹੈਗਾ ਇੱਥੇ ਦੇਖਦੇ ਨਾਲੇ ਸਾਬੇ ਖਾ ਲੈਂਦੇ ਹਾਂ ਮੈਂ ਕਹਿੰਦਾ ਨਾਲੇ ਨਹਾ ਧੋ ਕੇ ਨਿਕਲਦੇ ਆ ਜੀ। ਹੋਪ ਵਾਲੇ ਫਲਾਇੰਗ ਜੇ 'ਤੇ ਪਹੁੰਚ ਗਏ ਹਾਂ ਜੀ ਸ਼ਾਵਰ ਬੁੱਕ ਕਰਾਤਾ ਅਤੇ ਵਿਹਲੇ ਹੀ ਪਏ ਸੀ ਆਪਾਂ ਨੂੰ ਮਿਲ ਗਿਆ ਦੇਖੋ ਜੀ। ਅਤੇ ਬਾਕੀ ਇੱਥੇ ਸਭ ਹੈਗਾ ਸਭ ਖਾਣੇ ਆ ਨਾਲੇ ਬ੍ਰੇਕ ਹੋ ਜੂਗੀ ਅਤੇ ਫਿਰ ਮੁੜ ਕੇ ਰੁਕਣ ਦੀ ਲੋੜ ਨਹੀਂ ਛੇਤੀ ਕੀਤੇ ਕਿਉਂਕਿ ਮੂਹਰੇ ਹੁਣ ਰਾਤ ਆ ਰਹੀ ਆ ਰੋਟੀ ਮੇਰੇ ਕੋਲ ਵੈਸੇ ਹੈਗੀ ਆ ਬਟ ਰੋਟੀ ਦਾ ਚੱਕਰ ਇਹ ਆ ਜੀ ਫਿਰ ਰਾਤ ਨੂੰ ਕਈ ਵਾਰੀ ਕਿਸੇ ਅਸੀਂ ਜਗ੍ਹਾ 'ਤੇ ਲਾਉਣਾ ਪੈਂਦਾ ਜਿੱਥੇ ਕੋਈ ਰੈਸਟੋਰੈਂਟ ਵਗੈਰਾ ਨਹੀਂ ਹੁੰਦਾ ਸੋ ਵਧੀਆ ਵਾ ਕਿ ਇੱਥੇ ਮੈਂ ਰੁਕ ਲੂੰਗਾ ਤਾਂ ਦੇਖੋ ਵਿਊ ਕਿੰਨਾ ਵਧੀਆ ਵਾ। ਹੁਣੇ ਹੁਣੇ ਜੀ ਮੈਨੂੰ ਇੱਕ ਗੋਰਾ ਮਿਲਿਆ ਇੱਧਰੋਂ ਆ ਰਿਹਾ ਸੀਗਾ ਉਹ ਵੀ ਬੀ ਸੀ ਤੋਂ ਚੱਲਿਆ ਕੈਲਗਰੀ ਨੂੰ ਮੈਨੂੰ ਕਹਿੰਦਾ ਹਾਈਵੇ ਅੱਗੇ ਕੋਕਾ ਹੈਲ 'ਤੇ ਹਾਈਵੇ ਬੰਦ ਕੀਤਾ ਹੋਇਆ ਕੁਛ ਹੈਪਨ ਹੋ ਗਿਆ ਸੀਗਾ ਉਹ ਐਕਚੁਅਲੀ ਮੈਨੂੰ ਪੁੱਛਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਵੀ ਤੂੰ ਉੱਧਰੋਂ ਆਇਆ ਤਾਂ ਮੈਨੂੰ ਦੱਸ ਦੇ ਵੀ ਖੁੱਲ੍ਹ ਗਿਆ ਕਿ ਨਹੀਂ ਮੈਂ ਕਿਹਾ ਮੈਂ ਤਾਂ ਆਪ ਭਰਾਵਾ ਉੱਧਰ ਨੂੰ ਚੱਲਿਆ ਮੈਨੂੰ ਵੀ ਨਹੀਂ ਪਤਾ ਤਾਂ ਹੁਣ ਦੇਖਦੇ ਹਾਂ ਜੀ ਜਾ ਕੇ ਫਾਈਂਡ ਆਊਟ ਕਰਦੇ ਹਾਂ ਵੀ ਵਾਕਈ ਬੰਦ ਆ ਜਾਂ ਉਹਨਾਂ ਨੇ ਖੋਲ੍ਹਤਾ। ਮੈਂ ਵੈਸੇ ਚੈੱਕ ਕਰ ਰਿਹਾ ਸੀਗਾ ਇਹਨਾਂ ਦੀ ਜਿਹੜੀ ਬੀ ਸੀ ਵਾਲਿਆਂ ਦੀ ਵੈਬਸਾਈਟ ਆ ਉਹਦੇ 'ਤੇ ਪਰ ਮੈਨੂੰ ਕੁਛ ਦਿਖਾ ਨਹੀਂ ਰਿਹਾ ਬਾਕੀ ਦੇਖਦੇ ਹਾਂ ਜੀ ਖਾ ਪੀ ਕੇ ਚੱਲਦੇ ਹਾਂ। ਵਾਹ ਜੀ ਵਾਹ ਕਿਆ ਬਾਤ ਆ ਅੱਜ ਦਾ ਸਿਰਾ ਲੱਗਿਆ ਪਿਆ ਜੀ ਇੱਥੇ ਬੱਦਲ ਦੇਖੋ ਮੀਂਹ। ਹਾਂਜੀ ਕਰ ਲਿਆ ਜੀ ਆਪਾਂ ਚੈੱਕ ਬੀ ਸੀ ਦੀ ਵੈਬਸਾਈਟ 'ਤੇ ਹਾਈਵੇ ਖੁੱਲ੍ਹਾ ਹੀ ਆ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਉਹ ਪਹਿਲਾਂ ਮੈਨੂੰ ਲੱਗਦਾ ਕੁਛ ਮਾੜਾ ਮੋਟਾ ਹੈਪਨ ਹੋਇਆ ਸੀ ਮੈਨੂੰ ਮੁੰਡਾ ਵੀ ਮਿਲਿਆ ਸੀ ਉਹਨੂੰ ਪੁੱਛਿਆ ਸੀਗਾ ਅਤੇ ਉਹ ਕਹਿੰਦੇ ਨਹੀਂ ਹੁਣ ਤਾਂ ਕੋਈ ਚੱਕਰ ਨਹੀਂ ਹੁੰਦਾ ਖੁੱਲ੍ਹਾ ਹੀ ਹਾਈਵੇ ਮੈਪ ਵੀ ਦਿਖਾ ਰਿਹਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਬਾਕੀ ਦੇਖਦੇ ਹਾਂ ਜਾ ਕੇ ਪਤਾ ਲੱਗ ਜਾਣਾ ਕੋਈ ਇੰਨੀ ਦੂਰ ਨਹੀਂ ਹੈਗਾ ਮੈਂ ਨੇੜੇ ਹੀ ਹਾਂ। ਸਾਬੇ ਵਗੈਰਾ ਖਾ ਲਿਆ ਜੀ ਅਤੇ ਹੁਣ ਆਪਾਂ ਚੱਲੀਏ ਨਹਾ ਧੋ ਵੀ ਲਿਆ। ਹਾਂਜੀ ਲੱਗਿਆ ਜੀ ਤੁਰਨ ਖਾ ਪੀ ਕੇ ਅੱਗੇ ਰੁਕਾਂਗੇ ਕਿਤੇ ਇੱਕ ਅੱਧੀ ਵਾਰੀ ਕੌਫੀ ਪੀਵਾਂਗੇ ਹੁਣ ਕਿਉਂਕਿ ਮੂਹਰੇ ਹੋ ਜਾਣੀ ਆ ਰਾਤ ਅਤੇ ਕੌਫੀ ਪੀਣਾ ਤਾਂ ਸਰਨਾ ਨਹੀਂ ਹੈਗਾ ਸੋ ਕੌਫੀ ਤਾਂ ਆਪਾਂ ਨੂੰ ਪੀਣੀ ਪੈਣੀ ਹੈ। ਬਟ ਗਾਹ ਦੇਖਦੇ ਹਾਂ ਗਾਹ ਆ ਜਾਣੇ ਆ ਕੈਮਰੂਪਸ ਵੀ ਆਉਣਾ ਰਸਤੇ ਦੇ ਵਿੱਚ ਹਿੰਟਨ ਵੀ ਆਉਣਾ ਉੱਥੇ ਕਿਤੋਂ ਲਵਾਂਗੇ ਕੌਫੀ ਹਾਲੇ ਤਾਂ ਚੱਲੀਏ ਹੁਣ ਤਾਂ ਕੋਈ ਲੋੜ ਨਹੀਂ ਹੈਗੀ। ਅੱਜ ਵੈਦਰ ਬਹੁਤ ਘੈਂਟ ਆ ਇਸ ਕਰਕੇ ਅੱਜ ਡਰਾਈਵ ਜ਼ਿਆਦਾ ਹੀ ਕਰਾਂਗੇ ਕਿਉਂਕਿ ਕਈ ਵਾਰੀ ਦਿਨੇ ਜਦੋਂ ਧੁੱਪ ਹੁੰਦੀ ਆ ਉਦੋਂ ਬੰਦਾ ਥੱਕ ਜਾਂਦਾ ਵਾ ਸੂਰਜ ਨਾਲ ਬਟ ਅੱਜ ਦਾ ਕੋਈ ਚੱਕਰ ਨਹੀਂ ਅੱਜ ਤਾਂ ਵੈਦਰ ਹੀ ਬਹੁਤ ਘੈਂਟ ਆ। ਬਾਕੀ ਆਪਾਂ ਤੁਰੇ ਵੀ ਥੋੜ੍ਹਾ ਲੇਟ ਹੀ ਸੀਗੇ ਲੋਡਿੰਗ ਕਰਨ ਉਹਨਾਂ ਨੇ ਟਾਈਮ ਲਾਤਾ ਸੀਗਾ ਕੱਲ੍ਹ ਨੂੰ ਆਪਣੀ ਡਿਲੀਵਰੀ ਆ ਸੋ ਬਸ ਕੱਲ੍ਹ ਤੱਕ ਪਹੁੰਚਣਾ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ ਟਾਈਮ ਵਾਧੂ ਆਪਣੇ ਕੋਲ ਇਨਫ ਟਾਈਮ ਹੈਗਾ ਡਿਲੀਵਰੀ ਕਰਨ ਲਈ ਕੱਲ੍ਹ ਨੂੰ ਆ ਡਿਲੀਵਰੀ ਆਪਣੀ ਉਹ ਕਹਿੰਦਾ ਸੀ ਜਦੋਂ ਮਰਜ਼ੀ ਕਰਦੀ ਖੁੱਲ੍ਹਾ ਟਾਈਮ ਹੀ ਹੈ ਕੋਈ ਅਪੁਆਇੰਟਮੈਂਟ ਵੀ ਨਹੀਂ ਹੈਗੀ ਓਪਨ ਵਿੰਡੋ ਹੀ ਹੈ ਇਸ ਲੋਡ ਦੀ ਐਕਚੁਅਲ ਦੇ ਵਿੱਚ।
ਬੈਲਟ ਲਾ ਲਈਏ ਜੀ ਭੁੱਲ ਗਿਆ ਸੀ ਜਦੋਂ ਮੈਂ ਐਗਜ਼ਿਟ ਲਿਆ ਵਾ ਇਸ ਪੰਪ ਤੇ ਰੁਕਣ ਦੇ ਲਈ ਮੈਂ ਹੈਰਾਨ ਰਹਿ ਗਿਆ ਦੇਖ ਕੇ ਪੁਲਿਸ ਵਾਲਾ ਉੱਥੇ ਖੜਾ ਸੀ ਉਹ ਵੀ ਲੋਕੇ ਜਿੱਦਾਂ ਦਰਖਤ ਜੇ ਲੱਗੇ ਸੀ ਉਹਦੇ ਓਲੇ ਗੱਡੀਆਂ ਵਾਲਿਆਂ ਦੇ ਲਈ ਰਡਾਰ ਲਾ ਕੇ ਐਗਜ਼ਿਟ ਇੱਕ ਤਾਂ ਆਪਾਂ ਐਗਜ਼ਿਟ ਲਾਈ ਦਾ ਗਾਂ ਜਦੋਂ ਆਪਾਂ ਮਰਜ ਹੋਈ ਦਾ ਉੱਥੇ ਖੜਾ ਸੀ ਕਿਸੇ ਨੂੰ ਨਹੀਂ ਦਿਖ ਰਿਹਾ ਸੀ ਜਿਹੜਾ ਬੰਦਾ ਐਗਜ਼ਿਟ ਲੈਂਦਾ ਸਿਰਫ ਉਹਨੂੰ ਹੀ ਪਤਾ ਸੀ ਪਰ ਮੇਰਾ ਮੈਪ ਚੱਲਦਾ ਸੀ ਗੂਗਲ 'ਤੇ ਮੈਂ ਉਹਦੇ ਉੱਪਰ ਪਾਤਾ ਸੀਗਾ ਕਿ ਸਪੀਡ ਟ੍ਰੈਪ ਉਹ ਤੋਂ ਪਤਾ ਲੱਗ ਗਿਆ ਜਿਹਨੇ ਗੂਗਲ ਮੈਪ ਲਾਇਆ ਹੋਵੇ ਕਿ ਉਹ ਬੰਦੇ ਨੂੰ ਅਲਰਟ ਹੋ ਜਾਂਦਾ ਬੰਦਾ ਥੋੜ੍ਹਾ ਜਿਹਾ ਕਿਉਂਕਿ ਕੰਸਟਰਕਸ਼ਨ ਚੱਲਦੀ ਹੈ ਨਾ ਜਗ੍ਹਾ ਜਗ੍ਹਾ ਇਹਦੇ ਕਰਕੇ ਅੱਜ ਕੱਲ੍ਹ ਬਹੁਤ ਜਗ੍ਹਾ ਰੋਕਦੇ ਆ ਸਪੀਡਿੰਗ ਦੇ ਲਈ ਬਹੁਤ ਜ਼ਿਆਦਾ ਜਗ੍ਹਾ ਜਗ੍ਹਾ ਖੜ੍ਹੇ ਆ ਕੰਸਟਰਕਸ਼ਨ ਕਰਕੇ ਸਪੀਡ ਉਹਨਾਂ ਨੇ ਘਟਾਈ ਹੁੰਦੀ ਆ ਹੁਣ ਕਈ ਬੰਦੇ ਸਲੋਅ ਨਹੀਂ ਹੁੰਦੇ ਇਸ ਕਰਕੇ ਰੋਕਦੇ ਆ ਉਹ ਕੋਈ ਗੱਲ ਨਹੀਂ ਜੀ ਮਿਲਦੇ ਆ ਅੱਗੇ ਵੀਡੀਓ ਬਣਾਉਂਦੇ ਰਹਾਂਗੇ ਦੇਖੋ ਬਾਈ ਹੈਵੀ ਲੋਡਾਂ ਵਾਲੇ ਵਿਚਾਰੇ ਜਾ ਰਹੇ ਆ ਹੌਲੀ ਹੌਲੀ ਲਾ ਕੇ ਆਪਦੇ ਫਲੈਸ਼ਰ ਬਾਈ ਨੇ ਲਿਖਿਆ ਪਤਾ ਨਹੀਂ ਕੀ ਆ ਮਗਰ ਬੁੱਲਾ ਬੁੱਲੇ ਸ਼ਾਹ ਪਤਾ ਨਹੀਂ ਕੀ ਹੈ ਜੀ ਅਤੇ ਜਾ ਰਹੇ ਆ ਦੇਖੋ ਫਲੈਸ਼ਰ ਲਾਈ ਵਿਚਾਰੇ ਇਹਨਾਂ ਦੇ ਆਪਣੇ ਵਾਲਾ ਵੀ ਆ ਗਿਆ 30 ਮਾਈਲ 'ਤੇ 29 ਮਾਈਲ 'ਤੇ ਜ਼ੋਰ ਪਰ ਥੋੜ੍ਹਾ ਜਿਹਾ ਲੋਡ ਹੈ ਹਲਕਾ ਹੀ ਕਰਕੇ ਕੋਈ ਚੱਕਰ ਵਾਲੀ ਗੱਲ ਨਹੀਂ ਐਡੀ ਕੋਕਾ ਵਾਲ 'ਤੇ ਆਈ ਹਾਲ ਹੁੰਦਾ ਬਸ ਇੱਧਰ ਨੂੰ ਤਾਂ ਹੌਲੀ ਹੌਲੀ ਚੜ੍ਹਦੇ ਆ ਸਾਰੇ ਉਹੀ ਜਾਂਦੇ ਆ ਜਾਂ ਹਾਈ ਹਲਕੇ ਲੋਡਾਂ ਵਾਲੇ ਜਾਂ ਫਿਰ ਖਾਲੀ ਵਾਲੇ ਆਹਦਾ ਕੋਈ ਬਾਹਲਾ ਹੀ ਵੱਡਾ ਜਗਾੜ ਚੱਕੀ ਆਉਂਦਾ ਓਵਰ ਸਾਈਜ਼ ਪਤਾ ਨਹੀਂ ਕੀ ਲੱਦੀ ਫਿਰਦਾ ਵਦੰਦਰ ਜ਼ਿਆਦਾ ਕੋਈ ਜ਼ਿਆਦਾ ਹੀ ਜ਼ੋਰ ਲੱਗਿਆ ਹੋਇਆ ਹੁਣ ਆ ਦੂਜੇ ਵਾਲਾ ਵੀ ਹੌਲੀ ਜਾ ਰਿਹਾ ਮੈਨੂੰ ਲੱਗਦਾ ਮੈਨੂੰ ਤੀਜੀ ਲੇਨ 'ਚ ਜਾਣਾ ਪੈਣਾ ਉੱਪਰਲੀ 'ਚ ਜੇ ਮਗਰ ਕੋਈ ਗੱਡੀ ਨਾ ਆਉਂਦੀ ਵੀ ਪਰ ਮੈਂ ਜਾਊਂਗਾ ਹੀ ਦੇਖਦੇ ਹਾਂ ਓ ਹੋ ਹੋ ਉਹ ਦੇਖੋ ਓਵਰ ਸਾਈਜ਼ ਲੋਡ ਸੀਗਾ ਕਈ ਵਾਰੀ ਆਹ ਚੱਕਰ ਵੀ ਪੈ ਜਾਂਦਾ ਵਾ ਇੱਦਾਂ ਨੰਗਲਾ ਹੀ ਪੈ ਜਾਂਦਾ ਕੋਲ ਦੀ ਹਾਂਜੀ ਹਾਂਜੀ ਜਿਹੜੀ ਮੈਂ ਦੱਸਿਆ ਸੀ ਉੱਥੇ ਮੈਨੂੰ ਬੁਰਾ ਮਿਲਿਆ ਟਰੱਕ ਸਟੋਪ 'ਤੇ ਕਹੀ ਜਾਂਦਾ ਸੀਗਾ ਹੋਪ ਕਿ ਮੂਹਰੇ ਐਕਸੀਡੈਂਟ ਸੋਰੀ ਹਾਈਵੇ ਬੰਦ ਆ ਉਹ ਵਾਕਈ ਉਹਦੀ ਗੱਲ ਸਹੀ ਸੀ ਬੰਦੇ ਦੀ ਮੈਂ ਕੋਕਾ ਹਿੱਲ ਉਤਰਿਆ ਹੁਣੀ ਅਤੇ ਹੁਣੀ ਮੈਂ ਦੇਖਿਆ ਪਰਲੀ ਸਾਈਡ ਤਾਂ ਉਹਨਾਂ ਨੇ ਸਾਰਾ ਬਲੋਕ ਕੀਤਾ ਹੋਇਆ ਸੀਗਾ ਲਾਈਕ ਹਾਈਵੇ ਬੰਦ ਆ ਉਹਨਾਂ ਨੂੰ ਜਿਹੜਾ ਰੈਸਟ ਏਰੀਆ ਉਹ 'ਚ ਖੜਾਈ ਜਾਂਦੇ ਸੀ ਸਾਰਿਆਂ ਨੂੰ ਉਹ ਮੈਨੂੰ ਲੱਗਦਾ ਜੋ ਮੈਨੂੰ ਮੈਂ ਦੇਖਿਆ ਐਕਸੀਡੈਂਟ ਦਾ ਸੀਨ ਇੱਕ ਟਰੱਕ ਇਨਵੋਲਵ ਆ 2 ਗੱਡੀਆਂ ਸੀਗੀਆਂ ਗੱਡੀ ਰੋਲ ਓਵਰ ਹੋਈ ਲੱਗਦੀ ਆ ਅਤੇ ਪੋਸੀਬਲੀ ਕਿਸੇ ਦੀ ਡੈਥ ਹੋਈ ਹੋਣੀ ਹੈ ਪੂਰੇ ਉਹ ਆਏ ਹੋਏ ਸੀਗੇ ਸੀ ਬੀ ਐੱਸ ਸੀ ਵਾਲੇ ਵੀ ਖੜ੍ਹੇ ਸੀਗੇ ਅਤੇ ਫੋਰੈਂਸਿਕ ਵਾਲੇ ਜਿਹੜੇ ਸਾਰੀ ਦੇਖਦੇ ਹੁੰਦੇ ਆ ਵੀ ਕੀ ਹੋਇਆ ਕੀ ਨਹੀਂ ਆਪਣਾ ਹਿਸਾਬ ਕਿਤਾਬ ਲਾਉਂਦੇ ਆ ਉਹ ਸਾਰਾ ਆਪਣਾ ਕਰੀ ਜਾਂਦੇ ਸੀ ਉੱਥੇ ਰੱਖ ਕੇ ਐਕਸੀਡੈਂਟ ਸੀਨ ਮਤਲਬ ਉਹਨਾਂ ਨੇ ਇੱਦਾਂ ਹੀ ਰੱਖਿਆ ਸੀਗਾ ਅਤੇ ਪਿੱਛੋਂ ਹਾਈਵੇ ਕਾਫੀ ਪਿੱਛੋਂ ਮਤਲਬ 3-4 ਕਿਲੋਮੀਟਰ ਪਿੱਛੇ ਬੰਦ ਕੀਤਾ ਹੋਇਆ ਹਿੱਲ ਦੇ ਪੂਰੇ ਟੋਪ ਤੋਂ ਕਿ ਉੱਥੋਂ ਸਾਰੇ ਟਰੱਕ ਵਗੈਰਾ ਮੇ ਬੀ ਰੋਕੇ ਹੋਣਗੇ ਪਹਿਲਾਂ ਵੀ ਅਤੇ ਇਸ ਕਰਕੇ ਉਹਨੇ ਕਿਹਾ ਸੀ ਬੰਦੇ ਦੀ ਗੱਲ ਸਹੀ ਆਹ ਦੇਖੋ ਜੀ ਜਿਵੇਂ ਤੁਸੀਂ ਦੇਖ ਸਕਦੇ ਆ ਲਾਈਨ ਲੱਗੀ ਹੈ ਟਰੱਕਾਂ ਦੀ ਇੱਥੋਂ ਉਹਨਾਂ ਨੇ ਬੰਦ ਕੀਤਾ ਹੋਇਆ ਸਾਰਾ ਹਾਈਵੇ ਮੈਰਿਟ ਸ਼ਹਿਰ ਦੇ ਵਿੱਚ ਆ ਇਹ ਮੈਰਿਟ ਤੋਂ ਲੈ ਕੇ ਅੱਗੇ ਸਾਰਾ ਬੰਦ ਆ ਕੋਈ ਨਹੀਂ ਜਾ ਸਕਦਾ ਇੱਥੇ ਇੱਕ ਟਰੱਕਾਂ ਦਾ ਪਾਰਕਿੰਗ ਲੋਟ ਵੀ ਸੀ ਉਹਦੇ 'ਚ ਲਵਾਈ ਜਾਂਦੇ ਉਹ ਵੀ ਮੇਲਾ ਫੁੱਲ ਹੋ ਗਿਆ ਤਾਂ ਹੀ ਹੁਣ ਸਾਰੇ ਰੋਡ 'ਤੇ ਖੜ੍ਹੇ ਆ ਇੱਥੋਂ ਲੈ ਕੇ ਸਾਰਾ ਹਾਈਵੇ ਅੱਗੇ ਤੱਕ ਬੰਦ ਆ ਤਾਂ ਹੀ ਨਹੀਂ ਕੋਈ ਸਾਨੂੰ ਰਸਤੇ 'ਚ ਮਿਲਿਆ ਹਾਂਜੀ ਜੀ ਕੈਮਰੂਸ ਪਹੁੰਚ ਗਿਆ ਜੀ ਬ੍ਰੇਕ ਚੈੱਕ 'ਤੇ ਸਕੇਲ 'ਤੇ ਰਸਤੇ ਦੇ ਵਿੱਚ ਨਾ ਸਾਰੀ ਜਗ੍ਹਾ ਪਰਲੀ ਸਾਈਡ ਬੀ ਸੀ ਨੂੰ ਜਾਂਦਿਆਂ ਹੋਇਆਂ ਸਾਰੇ ਪਾਸੇ ਟਰੱਕ ਲੱਗੇ ਹੋਏ ਆ ਜਿੱਥੇ ਕਿਤੇ ਕੋਈ ਰੈਸਟ ਏਰੀਆ ਆ ਰਿਹਾ ਵਾ ਜਾਂ ਕੋਈ ਸਕੇਲ ਆ ਜਾਂ ਕੁਛ ਵੀ ਬ੍ਰੇਕ ਚੈੱਕ ਬਣਿਆ ਹੋਇਆ ਸਾਰੇ ਫੁੱਲ ਆ ਕਿਉਂਕਿ ਉਹਨਾਂ ਨੇ ਮੈਰਿਟ ਤੋਂ ਲੈ ਕੇ ਹਾਈਵੇ ਬੰਦ ਕੀਤਾ ਹੋਇਆ ਮੈਰਿਟ ਤੋਂ ਲੈ ਕੇ ਨਾ ਮੈਰਿਟ ਵਾਲੀ ਹਿੱਲ ਤੋਂ ਹੁਣ ਕਿਉਂਕਿ ਮੈਰਿਟ ਸ਼ਹਿਰ ਦੇ ਵਿੱਚ ਵੀ ਇੰਨੇ ਟਰੱਕ ਸਟੋਪ ਹੈ ਨਹੀਂ ਉਹ ਵੀ ਸਾਰਾ ਭਰ ਗਿਆ ਹੁਣ ਉਹ ਤੋਂ ਬਾਅਦ ਇੱਕ ਕੱਚਾ ਜਿਹਾ ਪਾਰਕਿੰਗ ਲੋਟ ਪਿਆ ਸੀ ਉਹ ਵੀ ਸਾਰਾ ਭਰ ਗਿਆ ਵਾ ਅਤੇ ਬਾਕੀ ਜਿਹੜੇ ਅੱਗੇ ਜਿੱਥੇ ਕਿਸੇ ਨੂੰ ਜਗ੍ਹਾ ਮਿਲੀ ਉਹਨਾਂ ਨੇ ਟਰੱਕ ਲਾਏ ਹੋਏ ਆ ਅਤੇ ਸਾਰਾ ਭਰਿਆ ਪਿਆ ਫੁੱਲ ਉਹ ਐਕਸੀਡੈਂਟ ਦੇ ਕਰਕੇ ਹੀ ਆ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਉਹ ਐਕਸੀਡੈਂਟ ਦੀ ਇਨਵੈਸਟੀਗੇਸ਼ਨ ਹੀ ਚੱਲ ਰਹੀ ਹੁਣ ਜਦੋਂ ਤੱਕ ਉਹ ਖੁੱਲਦਾ ਨਹੀਂ ਉਦੋਂ ਤੱਕ ਨਹੀਂ ਇਹ ਹੱਟਦੇ ਉਹਦਾ ਕੁਛ ਨਾ ਕੁਛ ਹੱਲ ਕਰਕੇ ਫੇਰ ਹਾਈਵੇ ਖੋਲ੍ਹਣਗੇ ਹਾਂਜੀ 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 ਕੈਲਗਰੀ ਆ ਗਏ ਹਾਂ ਜੀ ਅਤੇ ਡਿਲੀਵਰੀਆਂ ਆਪਣੀਆਂ ਹੋ ਗਈਆਂ ਡਨ 2 ਡਿਲੀਵਰੀਆਂ ਸੀ ਇਸ ਵਾਰੀ ਮੇਰੇ ਕੋਲ ਅਤੇ ਸਾਰਾ ਕੁਛ ਡਨ ਆ ਜੀ ਟ੍ਰੇਲਰ ਆਪਣਾ ਹੋ ਗਿਆ ਖਾਲੀ ਟਾਈਮ ਨਾਲ ਹੀ ਕਰਤਾ ਸੀ ਇਹਨਾਂ ਨੇ ਦੋਨੇ ਹੀ ਕੁਇਕ ਸੀਗੇ ਕਸਟਮਰ ਜਗ੍ਹਾ ਇਹ ਬੈਕ ਲਾਉਣ ਨੂੰ ਥੋੜ੍ਹੀ ਜਿਹੀ ਭੀੜੀ ਵੀ ਸੀਗੀ ਹੁਣ ਡੋਰ ਵੀ ਦੇਖੋ ਇੱਕ ਪਾਸੇ ਦਾ ਹੀ ਲੱਗਿਆ ਇੱਧਰਲਾ ਡੋਰ ਲੱਗਿਆ ਨਹੀਂ ਭੀੜੀ ਦਾ ਚੱਕਰ ਇੱਦਾਂ ਵਾ ਮੂਹਰੇ ਤਾਂ ਜਗ੍ਹਾ ਬਹੁਤ ਸੀ ਸਾਈਡ 'ਤੇ ਬਟ ਸਾਹਮਣੇ ਇੱਧਰਲੀ ਸਾਈਡ ਸੱਜੇ ਪਾਸਿਓਂ ਇੱਧਰੋਂ ਬੈਕ ਲਾਉਣਾ ਸੀਗਾ ਐੱਸ ਜੀ ਐੱਸ ਦੀ ਬੈਕ ਸੀਗੀ ਇਹ ਕਿਉਂਕਿ ਮੂਹਰੇ ਤਾਂ ਇੱਥੇ ਘਾਹ ਹੀ ਘਾਹ ਵਾ ਸਾਰਾ ਸਿੱਧਾ ਟਰੱਕ ਬੈਕ ਆਉਂਦਾ ਨਹੀਂ ਸੀ ਇੱਧਰ ਵੀ ਐੱਫ ਐਡ ਐਕਸ ਦੀ ਬਿਲਡਿੰਗ ਉਹਨਾਂ ਨੇ ਗੇਟ ਲਾਇਆ ਉੱਧਰ ਜਾ ਕੇ ਜਾਂਦੇ ਹੋ
ਇੰਨੀ ਕੁ ਜਗ੍ਹਾ ਸੀਗੀ, ਇੱਧਰ ਕੰਟੇਨਰ ਪਿਆ ਸੀਗਾ, ਇੱਧਰ ਆਹ ਪਾਉਣਾ ਸੀਗਾ, ਪਰ ਠੀਕ ਆ ਜੀ ਓਪਨ, ਇੱਥੋਂ ਮੈਂ ਲਾ ਰਹੀ ਸੀ ਬੈਕ ਇੱਦਾਂ ਕਰਕੇ, ਡੋਰ ਵੀ ਹੁਣ ਬਾਹਰ ਆ ਕੇ ਲਾਉਣਾ ਪੈਣਾ। ਹਾਂਜੀ ਹੋ ਗਿਆ ਜੀ ਡਨ ਆਪਣਾ ਸਾਰਾ ਕੁਛ, ਹੁਣ ਚੱਲਦੇ ਹਾਂ ਜੀ ਘਰੇ। ਕਾਫੀ ਦਿਨ ਹੋ ਗਏ ਇਸ ਵਾਰੀ ਘਰੇ ਲੱਗਿਆ ਨੂੰ, ਕਿਉਂਕਿ ਵੇਟਿੰਗ ਪੈ ਗਈ ਉੱਥੇ BCS ਕਰਕੇ, ਅੱਜ ਕਾਫੀ ਦਿਨਾਂ ਬਾਅਦ ਘਰ ਜਾਣਾ।